मेरे वालों जायका पंजाबी ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਦੇ ਇਸ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਪੰਜਾਬ ਦੀ ਫੇਵਰੇਟ ਡਿਸ਼ ਖੀਰ ਪੂੜੇ ਬਰਸਾਤਾਂ ਦੇ ਦਿਨਾਂ ਵਿੱਚ ਬਹੁਤ ਹੀ ਜ਼ਿਆਦਾ ਬਣਾਏ ਜਾਂਦੇ ਨੇ, ਬਹੁਤ ਹੀ ਜ਼ਿਆਦਾ ਪੰਜਾਬੀਆਂ ਵੱਲੋਂ ਪਸੰਦ ਵੀ ਕੀਤੇ ਜਾਂਦੇ ਆ ਤੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਖੀਰ ਪੂੜੇ ਦੀ ਪੂਰੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਖੀਰ ਤਿਆਰ ਕਰਾਂਗੇ। ਤਾਂ ਖੀਰ ਬਣਾਉਣ ਵਾਸਤੇ ਆਪਾਂ ਨੇ ਇੱਥੇ 1 ਕਿਲੋ ਦੁੱਧ ਲਿੱਤਾ ਹੈ। ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਬੋਇਲ ਆਉਣ ਦੇਣਾ ਹੈ ਤੇ ਦੁੱਧ ਨੂੰ ਆਪਾਂ ਘੱਟੋ ਘੱਟ 2 ਤੋਂ 3 ਮਿੰਟ ਲਈ ਅੱਛੀ ਤਰ੍ਹਾਂ ਬੋਇਲ ਆਉਣ ਦੇਵਾਂਗੇ। ਖੀਰ ਬਣਾਉਣ ਲਈ ਆਪਾਂ ਨੇ ਇੱਥੇ ਨਾਰਮਲ ਦੁੱਧ ਹੀ ਲਿੱਤਾ ਹੈ, ਕੋਈ ਵੀ ਆਪਾਂ ਨੇ ਇੱਥੇ ਹਾਈ ਫੈਟ ਫੁੱਲ ਫੈਟ ਵਾਲਾ ਦੁੱਧ ਨਹੀਂ ਲਿੱਤਾ। ਦੁੱਧ ਨੂੰ ਆਪਾਂ 2-3 ਮਿੰਟ ਲਈ ਚੰਗੀ ਤਰ੍ਹਾਂ ਬੋਇਲ ਕਰ ਲਿਆ ਹੈਗਾ। ਹੁਣ ਆਪਾਂ ਇਹਦੇ ਵਿੱਚ ਚਾਵਲ ਪਾਵਾਂਗੇ। ਤਾਂ ਇੱਥੇ ਮੈंने 1 ਕੋਲੀ ਚਾਵਲਾਂ ਦੀ ਲਿੱਤੀ ਹੈ ਤੇ ਚਾਵਲਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲੈਣਾ ਹੈ ਤੇ ਮੈਂ ਇੱਥੇ ਯੂਜ਼ ਕਰ ਰਹੀ ਹਾਂ ਬਾਸਮਤੀ ਟੋਟਾ। ਇਹਦੇ ਨਾਲ ਜੋ ਹੈ ਖੀਰ ਬਹੁਤ ਹੀ ਵਧੀਆ ਬਣਦੀ ਹੈ ਤੇ ਬਹੁਤ ਹੀ ਛੇਤੀ ਬਣ ਵੀ ਜਾਂਦੀ ਹੈ ਤੇ ਥਿਕ ਵੀ ਹੋ ਜਾਂਦੀ ਹੈ। ਤੁਸੀਂ ਵੀ ਇਸ ਟ੍ਰਿਕ ਨਾਲ ਜ਼ਰੂਰ ਬਣਾ ਕੇ ਵੇਖਣਾ ਕਿ ਖੀਰ ਕਿੰਨੀ ਜ਼ਿਆਦਾ ਇਹਦੇ ਨਾਲ ਜਲਦੀ ਬਣਦੀ ਹੈ ਤੇ ਕਿੰਨੀ ਵੀ ਥਿਕ ਹੋ ਜਾਂਦੀ ਹੈ। ਤਾਂ ਦੇਖੋ ਇੱਕ ਵਾਰੀ ਆਪਾਂ ਨੇ ਇਹਦੇ ਵਿੱਚ ਚਮਚ ਚਲਾ ਦਿੱਤਾ ਹੈ ਤਾਂ ਹੁਣ ਆਪਾਂ ਇਹਨੂੰ ਪੱਕਣ ਦੇਵਾਂਗੇ ਤੇ ਇਹਨੂੰ ਆਪਾਂ 15 ਤੋਂ 20 ਮਿੰਟ ਲਈ ਚੰਗੀ ਤਰ੍ਹਾਂ ਪੱਕਣ ਦੇਵਾਂਗੇ ਤਾਂ ਕਿ ਜੋ ਇਹਦੇ ਵਿੱਚ ਜਿਹੜੇ ਚਾਵਲ ਹੈ ਚੰਗੀ ਤਰ੍ਹਾਂ ਗਲ ਜਾਣ। ਤਾਂ ਵਿੱਚ ਆਪਾਂ ਇਹਦੇ ਕੜਛੀ ਜ਼ਰੂਰ ਚਲਾਉਂਦੇ ਰਵਾਂਗੇ। ਹੁਣ ਆਪਾਂ ਫਲੇਵਰ ਦੇ ਲਈ ਇਹਦੇ ਵਿੱਚ ਹਰੀ ਇਲਾਇਚੀ ਦਾ ਪਾਊਡਰ ਪਾ ਦਾਂਗੇ ਤੇ ਇੱਥੇ ਆਪਾਂ ਅੱਧਾ ਚਮਚ ਹਰੀ ਇਲਾਇਚੀ ਦਾ ਪਾਊਡਰ ਪਾ ਦਿੱਤਾ ਹੈ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੁਸੀਂ ਅਗਰ ਚਾਹੋ ਤਾਂ ਆਪਣੀ ਪਸੰਦ ਦਾ ਕੋਈ ਵੀ ਫਲੇਵਰ ਜਿਵੇਂ ਕਿ ਗੁਲਾਬ ਜਲ ਹੋ ਗਿਆ ਜਾਂ ਫਿਰ ਕੇਵੜਾ ਐਸੈਂਸ ਹੋ ਗਿਆ ਉਹ ਵੀ ਇਹਦੇ ਵਿੱਚ ਪਾ ਸਕਦੇ ਹੋ। ਤਾਂ ਦੇਖੋ 15 ਤੋਂ 20 ਮਿੰਟ ਹੋ ਚੁੱਕੇ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਖੀਰ ਜੋ ਬਹੁਤ ਹੀ ਅੱਛੀ ਤਰ੍ਹਾਂ ਨਾਲ ਥਿਕ ਹੋ ਚੁੱਕੀ ਹੈ। ਤਾਂ ਚਲੋ ਆਪਾਂ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ ਕਿ ਚਾਵਲ ਜੋ ਸਾਡੇ ਹੈਗੇ ਕਿ ਗਲ ਗਏ ਕਿ ਨਹੀਂ। ਆਹ ਦੇਖੋ ਬਿਲਕੁਲ ਅੱਛੇ ਤਰੀਕੇ ਨਾਲ ਚਾਵਲ ਗਲ ਚੁੱਕੇ ਨੇ। ਤਾਂ ਹੁਣ ਆਪਾਂ ਇਹਦੇ ਵਿੱਚ ਬਾਕੀ ਦੇ ਇਨਗਰੀਡੀਐਂਟਸ ਵੀ ਪਾ ਦੇਵਾਂਗੇ। ਤਾਂ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਚੌਪ ਕੀਤੇ ਹੋਏ ਡਰਾਈ ਫਰੂਟਸ। ਤੁਸੀਂ ਆਪਣੀ ਪਸੰਦ ਦਾ ਕੋਈ ਵੀ ਡਰਾਈ ਫਰੂਟ ਇਹਦੇ ਵਿੱਚ ਪਾ ਸਕਦੇ ਹੋ, ਇਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਜੋ ਡਰਾਈ ਫਰੂਟ ਪਸੰਦ ਕਰਦੇ ਹੋ ਉਹ ਪਾ ਦਿਓ। ਤਾਂ ਹੁਣ ਡਰਾਈ ਫਰੂਟ ਵੀ ਆਪਾਂ ਨੇ ਮਿਕਸ ਕਰ ਦਿੱਤੇ ਆ ਤੇ ਇਹਨਾਂ ਨੂੰ ਵੀ ਆਪਾਂ ਥੋੜੀ ਦੇਰ ਪਕਾ ਲਾਂਗੇ ਤਾਂ ਕਿ ਜੋ ਡਰਾਈ ਫਰੂਟ ਨੇ ਉਹ ਥੋੜੇ ਜਿਹੇ ਸੌਫਟ ਹੋ ਜਾਣ। ਹੁਣ ਆਪਾਂ ਇਹਦੇ ਵਿੱਚ ਚੀਨੀ ਪਾ ਦੇਵਾਂਗੇ ਤੇ ਮੈਂ ਇੱਥੇ ਕੋਲੀ ਦਾ 3/4 ਪਾਰਟ ਲਿੱਤਾ ਹੈ ਚੀਨੀ ਦਾ। ਤੁਸੀਂ ਚੀਨੀ ਆਪਣੀ ਅਕੋਰਡਿੰਗ ਹੀ ਐਡਜਸਟ ਕਰ ਸਕਦੇ ਹੋ। ਇਹ ਬਿਲਕੁਲ ਮਿੱਠਾ ਬਿਲਕੁਲ ਪਰਫੈਕਟ ਰਹੇਗਾ। ਤੁਸੀਂ ਚਾਹੋ ਤਾਂ 1 ਕੋਲੀ ਦੇ ਕਰੀਬਨ ਇਹਦੇ ਵਿੱਚ ਚੀਨੀ ਐਡ ਕਰ ਸਕਦੇ ਹੋ ਜੇ ਤੁਹਾਨੂੰ ਮਿੱਠਾ ਖਾਣਾ ਜ਼ਿਆਦਾ ਪਸੰਦ ਹੈ। ਤਾਂ ਹੁਣ ਆਪਾਂ ਚੀਨੀ ਨੂੰ ਵੀ ਇਹਦੇ ਵਿੱਚ ਮਿਕਸ ਕਰ ਦਾਂਗੇ। ਚੀਨੀ ਪਾਉਣ ਤੋਂ ਬਾਅਦ ਜੋ ਹੈ ਥੋੜੀ ਜਿਹੀ ਖੀਰ ਪਤਲੀ ਹੋ ਜਾਂਦੀ ਹੈ, ਇਸ ਲਈ ਆਪਾਂ ਇਹਨੂੰ ਥੋੜੀ ਦੇਰ ਲਈ ਚੰਗੀ ਤਰ੍ਹਾਂ ਮਿਲਾਵਾਂਗੇ ਤੇ ਤਾਂ ਕਿ ਥੋੜੀ ਜਿਹੀ ਫੇਰ ਤੋਂ ਥਿਕ ਹੋ ਜਾਏ। ਤਾਂ ਦੇਖੋ ਚੀਨੀ ਇਹਦੇ ਵਿੱਚ ਅੱਛੀ ਤਰ੍ਹਾਂ ਮਿਲ ਚੁੱਕੀ ਹੈ ਤੇ ਖੀਰ ਵੀ ਥਿਕ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਖੀਰ ਜੋ ਹੈ ਬਿਲਕੁਲ ਪਰਫੈਕਟ ਬਣ ਚੁੱਕੀ ਹੈ ਤੇ ਇਹ ਆਪਣੀ ਪੂੜਿਆਂ ਨਾਲ ਸਰਵ ਕਰਨ ਵਾਲੀ ਖੀਰ ਤਿਆਰ ਹੋ ਚੁੱਕੀ ਹੈ। ਤਾਂ ਚਲੋ ਹੁਣ ਆਪਾਂ ਤਿਆਰੀ ਕਰਦੇ ਹਾਂ ਪੂੜੇ ਬਣਾਉਣ ਦੀ। ਪੂੜੇ ਬਣਾਉਣ ਲਈ ਇੱਥੇ ਅਸੀਂ ਲਿੱਤਾ ਹੈ ਗੁੜ। ਇੱਥੇ ਮੈंने 7-8 ਪੀਸ ਲਿੱਤੇ ਨੇ ਗੁੜ ਦੇ। ਹੁਣ ਆਪਾਂ ਇਸ ਨੂੰ ਬੋਇਲ ਕਰਾਂਗੇ। ਤਾਂ ਇਹਨੂੰ ਆਪਾਂ ਨੇ ਇੱਕ ਪਤੀਲੇ ਵਿੱਚ ਟ੍ਰਾਂਸਫਰ ਕਰ ਲਿੱਤਾ ਹੈ ਤੇ ਹੁਣ ਆਪਾਂ ਇਹਦੇ ਵਿੱਚ 1.5 ਗਲਾਸ ਪਾਣੀ ਦਾ ਪਾ ਦੇਵਾਂਗੇ ਤੇ ਇਹਨੂੰ ਆਪਾਂ ਉਬਲਣ ਦੇਵਾਂਗੇ। ਅਗਰ ਤੁਹਾਡੇ ਕੋਲ ਸਮਾਂ ਹੈਗਾ ਤਾਂ ਤੁਸੀਂ ਗੁੜ ਨੂੰ ਭਿਓ ਕੇ ਰੱਖ ਸਕਦੇ ਹੋ 4-5 ਘੰਟੇ ਲਈ, ਜਾਂ ਫਿਰ ਤੁਸੀਂ ਗੁੜ ਨੂੰ ਗ੍ਰੇਟ ਕਰਕੇ ਵੀ ਇਹਦਾ ਸਿਰਪ ਤਿਆਰ ਕਰ ਸਕਦੇ ਹੋ। ਤੇ ਗੁੜ ਦੇ ਵਿੱਚ ਦੇਖੋ ਬੋਇਲ ਆਉਣਾ ਸ਼ੁਰੂ ਹੋ ਚੁੱਕਿਆ ਹੈ ਤੇ ਗੁੜ ਥੋੜਾ ਗਲਣਾ ਵੀ ਸ਼ੁਰੂ ਹੋ ਚੁੱਕਿਆ ਹੈ। ਤਾਂ ਹੁਣ ਆਪਾਂ ਕੀ ਕਰਾਂਗੇ ਵਿੱਚ ਇਸ ਨੂੰ ਚਲਾਉਂਦੇ ਰਹਾਂਗੇ ਤਾਂ ਕਿ ਜੋ ਗੁੜ ਹੈ ਉਹ ਛੇਤੀ ਨਾਲ ਪਿਘਲ ਜਾਵੇ। ਆਪਾਂ ਨੇ ਇਹਦਾ ਕੋਈ ਸਿਰਪ ਤਾਂ ਬਣਾਉਣਾ ਨਹੀਂ, 1 ਜਾਂ 2 ਤਰ੍ਹਾਂ ਦੀ ਚਾਸ਼ਨੀ ਤਾਂ ਬਣਾਉਣੀ ਨਹੀਂ, ਬਸ ਆਪਾਂ ਨੇ ਇੰਨਾ ਜਿਹਾ ਆਪਾਂ ਨੇ ਕਰਨਾ ਹੈ ਕਿ ਗੁੜ ਜੋ ਹੈ ਅੱਛੇ ਤਰੀਕੇ ਨਾਲ ਇਹਦੇ ਵਿੱਚ ਚੰਗੀ ਤਰ੍ਹਾਂ ਡਿਜ਼ੋਲਵ ਹੋ ਜਾਏ। ਇਹ ਗੁੜ ਦਾ ਸਿਰਪ ਤਿਆਰ ਕਰਨ ਲਈ ਆਪਾਂ ਨੂੰ ਸਿਰਫ 2 ਤੋਂ 3 ਮਿੰਟ ਦਾ ਹੀ ਸਮਾਂ ਲੱਗਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ 2-3 ਮਿੰਟ ਦੇ ਵਿੱਚ ਗੁੜ ਦਾ ਜੋ ਸਿਰਪ ਹੈ ਇਹ ਬਿਲਕੁਲ ਤਿਆਰ ਹੋ ਚੁੱਕਿਆ ਹੈ। ਤਾਂ ਹੁਣ ਆਪਾਂ ਗੈਸ ਦਾ ਫਲੇਮ ਬੰਦ ਕਰ ਦਾਂਗੇ ਤੇ ਇਹਨੂੰ ਬਿਲਕੁਲ ਠੰਡਾ ਹੋਣ ਦੇਵਾਂਗੇ। ਗੁੜ ਵਾਲੇ ਪਾਣੀ ਨੂੰ ਆਪਾਂ ਨੇ ਠੰਡਾ ਹੋਣ ਤੋਂ ਬਾਅਦ ਛਾਣ ਲਿੱਤਾ ਹੈ ਤੇ ਇੱਥੇ ਆਪਾਂ ਨੇ ਲਿੱਤਾ ਹੈ 2 ਕੋਲੀਆਂ ਕਣਕ ਦਾ ਆਟਾ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਪਾਣੀ ਕਰਕੇ ਪਾਉਂਦੇ ਜਾਵਾਂਗੇ ਤੇ ਇਹਦਾ ਆਪਾਂ ਬੈਟਰ ਤਿਆਰ ਕਰ ਲਾਂਗੇ। ਸਾਰਾ ਪਾਣੀ ਆਪਾਂ ਨੇ ਇੱਕ ਵਾਰੀ 'ਚ ਨਹੀਂ ਪਾ ਦੇਣਾ ਕਿਉਂਕਿ ਇੱਦਾਂ ਕਰਨ ਨਾਲ ਜੋ ਇਹਦੇ ਵਿੱਚ ਗੁਟਲੀਆਂ ਬਣ ਜਾਣਗੀਆਂ ਜਿਹੜੀਆਂ ਕੱਢਣੀਆਂ ਬਹੁਤ ਜ਼ਿਆਦਾ ਔਖੀਆਂ ਹੋ ਜਾਣਗੀਆਂ। ਤੇ ਇਸ ਕਰਕੇ ਆਪਾਂ ਨੇ ਥੋੜਾ ਪਾਣੀ ਪਾਉਣਾ ਹੈ ਤੇ ਇਹਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰਦੇ ਜਾਣਾ ਹੈ। ਤੇ ਧਿਆਨ ਰਹੇ ਕਿ ਜਿਹੜਾ ਆਪਣਾ ਗੁੜ ਵਾਲਾ ਪਾਣੀ ਹੈ ਇਹ ਵੀ ਬਿਲਕੁਲ ਠੰਡਾ ਹੋਣਾ ਚਾਹੀਦਾ। ਜੇ ਆਪਾਂ ਗਰਮ ਪਾਣੀ ਪਾ ਦਿੰਦੇ ਆ ਨਾ ਤੇ ਇਹਦੇ ਵਿੱਚ ਗੁਟਲੀਆਂ ਬਣ ਜਾਂਦੀਆਂ ਨੇ, ਇਸ ਲਈ ਪਾਣੀ ਦਾ ਠੰਡਾ ਹੋਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਤੇ ਆ ਦੇਖੋ ਇਹਦੇ ਵਿੱਚੋਂ ਬਿਲਕੁਲ ਗੁਟਲੀਆਂ ਨਿਕਲ ਚੁੱਕੀਆਂ, ਪਰ ਹਜੇ ਵੀ ਬੈਟਰ ਥੋੜਾ ਜਿਹਾ ਥਿਕ ਲੱਗ ਰਿਹਾ ਤਾਂ ਥੋੜਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਫਿਰ ਪਤਲਾ ਕਰ ਲਾਂਗੇ। ਤਾਂ ਆਪਣਾ ਇਹ ਪੂੜਿਆਂ ਵਾਸਤੇ ਘੋਲ ਰੈਡੀ ਹੋ ਚੁੱਕਿਆ ਆਲਮੋਸਟ। ਤਾਂ ਹੁਣ ਆਪਾਂ ਇਹਦੇ ਵਿੱਚ ਸੌਂਫ ਪਾ ਦਾਂਗੇ। ਸੌਂਫ ਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ। ਅਗਰ ਤੁਹਾਡੇ ਕੋਲ ਹੈ ਸੌਂਫ ਤਾਂ ਜ਼ਰੂਰ ਪਾਇਓ। ਤੇ ਸੌਂਫ ਨੂੰ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਆਪਾਂ ਨੇ ਇੱਥੇ ਅੱਧਾ ਚਮਚ ਸੌਂਫ ਦਾ ਲਿੱਤਾ ਹੈ। ਇਸ ਘੋਲ ਨੂੰ ਆਪਾਂ 10-15 ਮਿੰਟ ਲਈ ਰੱਖ ਦੇਵਾਂਗੇ। ਤਾਂ ਇਹ ਦੇਖੋ ਬੈਟਰ ਆਪਣਾ ਰੈਡੀ ਹੋ ਚੁੱਕਿਆ। ਇਹਦੀ ਪੋਰਿੰਗ ਕੰਸਿਸਟੈਂਸੀ ਹੋਣੀ ਚਾਹੀਦੀ ਹੈ, ਜ਼ਿਆਦਾ ਗਾੜਾ ਨਹੀਂ ਹੋਣਾ ਚਾਹੀਦਾ। ਤਾਂ ਚਲੋ ਹੁਣ ਆਪਾਂ ਪੂੜੇ ਫਰਾਈ ਕਰ ਲੈਂਦੇ ਹਾਂ। ਤੇ ਇਹਦੇ ਵਾਸਤੇ ਆਪਾਂ ਨੇ ਤਵੇ ਦੇ ਉੱਤੇ 1 ਚਮਚ ਦੇਸੀ ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈ। ਯਾਦ ਰੱਖੋ ਕਿ ਜੋ ਘਿਓ ਹੈਗਾ ਬਿਲਕੁਲ ਚੰਗੀ ਤਰ੍ਹਾਂ ਗਰਮ ਹੋਣਾ ਚਾਹੀਦਾ। ਜੇ ਆਪਾਂ ਇਹਨੂੰ ਠੰਡੇ ਘਿਓ ਦੇ ਉੱਤੇ ਪਾ ਦੇਵਾਂਗੇ ਤਾਂ ਪੂੜੇ ਜੋ ਤਵੇ ਦੇ ਨਾਲ ਚਿਪਕ ਜਾਣਗੇ। ਇਸ ਲਈ ਜੋ ਘਿਓ ਹੈ ਉਹ ਚੰਗੀ ਤਰ੍ਹਾਂ ਗਰਮ ਹੋਣਾ ਚਾਹੀਦਾ। ਤਵੇ ਨੂੰ ਆਪਾਂ ਨੇ ਚੰਗੀ ਤਰ੍ਹਾਂ ਘਿਓ ਦੇ ਨਾਲ ਗਰੀਸ ਕਰ ਲੈਣਾ ਤਾਂ ਕਿ ਜੋ ਪੂੜਾ ਇਹਦੀ ਸਾਈਡਾਂ ਦੇ ਉੱਤੇ ਚਿਪਕ ਨਾ ਜਾਵੇ। ਤਾਂ ਦੇਖੋ ਤਵਾ ਬਹੁਤ ਅੱਛੀ ਤਰ੍ਹਾਂ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਘੋਲ ਦੀ ਇਹਦੇ ਵਿੱਚ 1.5 ਕੜਛੀ ਲੈਣੀ ਹੈ ਤੇ ਪਾ ਦੇਣੀ ਹੈ ਤੇ ਘੋਲ ਨੂੰ ਆਪਾਂ ਚੰਗੀ ਤਰ੍ਹਾਂ ਤਵੇ ਦੇ ਉੱਤੇ ਫੈਲਾ ਦੇਣਾ ਹੈ। ਘੋਲ ਨੂੰ ਆਪਾਂ ਬਿਲਕੁਲ ਰਾਊਂਡ ਸ਼ੇਪ ਦੇ ਵਿੱਚ ਚੰਗੀ ਤਰ੍ਹਾਂ ਫੈਲਾ ਦੇਵਾਂਗੇ। ਪੂੜੇ ਨੂੰ ਆਪਾਂ ਨੇ ਬਹੁਤ ਹੀ ਚੰਗੀ ਤਰ੍ਹਾਂ ਰਾਊਂਡ ਸ਼ੇਪ ਦੇ ਦਿੱਤੀ ਹੈ। ਹੁਣ ਆਪਾਂ ਥੋੜਾ ਜਿਹਾ ਘਿਓ ਇਹਦੇ ਸਾਈਡਾਂ ਦੇ ਉੱਤੇ ਲਗਾ ਦਾਂਗੇ ਤਾਂ ਕਿ ਜੋ ਪੂੜੇ ਦੀ ਸਾਈਡਾਂ ਨੇ ਉਹ ਚੰਗੀ ਤਰ੍ਹਾਂ ਪੱਕ ਜਾਣ ਤੇ ਛੇਤੀ ਨਾਲ ਤਵੇ ਨੂੰ ਛੱਡ ਦੇਣ। ਇਸ ਲਈ ਇਹਦੀ ਸਾਈਡਾਂ ਦੇ ਉੱਤੇ ਘਿਓ ਲਾਣਾ ਜ਼ਰੂਰੀ ਹੈ। ਤੇ ਆਪਾਂ ਖੁਰਚ ਦੇ ਨਾਲ ਇਹਦੀ ਸਾਈਡਾਂ ਨੂੰ ਛੁਡਾ ਲਵਾਂਗੇ। ਤਾਂ ਹੁਣ ਬਿਲਕੁਲ ਸੈਂਟਰ ਦੇ ਵਿੱਚ ਲਿਜਾ ਕੇ ਖੁਰਚਣਾ, ਫਿਰ ਆਪਾਂ ਇਸ ਨੂੰ ਪਲਟ ਦੇਵਾਂਗੇ। ਤਾਂ ਦੇਖੋ ਬਿਲਕੁਲ ਆਸਾਨੀ ਨਾਲ ਪਲਟਿਆ ਜਾਂਦਾ, ਪਰ ਆਪਾਂ ਧਿਆਨ ਰੱਖਣਾ ਹੈ ਕਿ ਸੈਂਟਰ ਦੇ ਵਿੱਚ ਹੀ ਆਪਾਂ ਨੇ ਖੁਰਚਣੇ ਨਾਲ ਇਸ ਨੂੰ ਪਲਟਣਾ ਹੈ। ਦੂਸਰੀ ਸਾਈਡ ਵੀ ਆਪਾਂ ਚੰਗੀ ਤਰ੍ਹਾਂ ਘਿਓ ਲਗਾ ਕੇ ਇਹਦੀ ਸਾਈਡ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਹੈ। ਤਾਂ ਹੁਣ ਆਪਾਂ ਇਹਨੂੰ ਦੂਜੀ ਸਾਈਡ ਤੋਂ ਵੀ ਪਲਟ ਦੇਵਾਂਗੇ। ਤਾਂ ਦੇਖੋ ਦੂਜੀ ਸਾਈਡ ਤੋਂ ਵੀ ਅੱਛੀ ਤਰੀਕੇ ਨਾਲ ਇਹ ਫਰਾਈ ਹੋ ਚੁੱਕਿਆ। ਤਾਂ ਬਸ ਇੱਦਾਂ ਹੀ ਆਪਾਂ ਨੇ ਇਹਨੂੰ ਉਲਟਦੇ ਪਲਟਦੇ ਹੋਏ ਚੰਗੀ ਤਰ੍ਹਾਂ ਪਕਾ ਲੈਣਾ ਹੈ। ਤੇ ਇਹ ਆਪਣਾ ਗਰਮਾ ਗਰਮ ਪੂੜਾ ਤਿਆਰ ਹੋ ਚੁੱਕਿਆ ਹੈ। ਤਾਂ ਇਸ ਤਰ੍ਹਾਂ ਹੀ ਮੈਂ ਤੁਹਾਨੂੰ ਇੱਕ ਹੋਰ ਪੂੜਾ ਜਲਦੀ ਨਾਲ ਬਣਾ ਕੇ ਦਿਖਾ ਦਿੰਦੀ ਹਾਂ। ਬਸ ਤੁਸੀਂ ਪੂੜਾ ਬਣਾਉਂਦੇ ਵਕਤ ਧਿਆਨ ਰੱਖਣਾ ਹੈ ਕਿ ਤੁਹਾਡਾ ਜਿਹੜਾ ਘਿਓ ਹੈ ਉਹ ਚੰਗੀ ਤਰ੍ਹਾਂ ਗਰਮ ਹੋਣਾ ਚਾਹੀਦਾ। ਗੈਸ ਦੇ ਫਲੇਮ ਨੂੰ ਤੁਸੀਂ ਮੀਡੀਅਮ ਤੋਂ ਲੋ ਦੇ ਵਿੱਚ ਰੱਖਣਾ ਹੈ ਤਾਂ ਕਿ ਜੋ ਪੂੜੇ ਨੂੰ ਚੰਗੀ ਤਰ੍ਹਾਂ ਸੇਕ ਮਿਲਦਾ ਰਹੇ। ਕਿਉਂਕਿ ਅਗਰ ਇਹਨੂੰ ਸੇਕ ਮਿਲਣਾ ਘੱਟ ਹੋ ਜਾਂਦਾ ਹੈ ਤਾਂ ਇਹ ਤਵੇ ਨਾਲ ਚਿਪਕਣਾ ਸ਼ੁਰੂ ਹੋ ਜਾਂਦਾ ਹੈ। ਪੂੜਾ ਬਣਾਉਂਦੇ ਤੁਸੀਂ ਇੱਕ ਖਾਸ ਗੱਲ ਦਾ ਧਿਆਨ ਰੱਖਣਾ, ਉਹ ਇਹ ਕਿ ਜਦੋਂ ਵੀ ਆਪਾਂ ਨੇ ਪੂੜਾ ਬਣਾਉਣਾ ਹੈ ਤੇ ਇਸ ਨੂੰ ਬਣਾਉਣ ਤੋਂ ਬਾਅਦ ਇਹਦੇ ਉੱਪਰ ਵਾਲੀ ਲੇਅਰ ਨੂੰ ਆਪਾਂ ਨੇ ਹਲਕਾ ਜਿਹਾ ਡਰਾਈ ਹੋਣ ਦੇਣਾ। ਐਵੇਂ ਨਹੀਂ ਕਿ ਆਪਾਂ ਨੇ ਇਹਨੂੰ ਨਾਲ ਦੀ ਨਾਲ ਪਲਟ ਦਿੱਤਾ। ਅਗਰ ਆਪਾਂ ਇਹਨੂੰ ਨਾਲ ਦੀ ਨਾਲ ਪਲਟਦੇ ਹਾਂ ਤਾਂ ਇਹ ਵਿੱਚੋਂ ਟੁੱਟ ਜਾਂਦਾ ਹੈ। ਤਾਂ ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਪੂੜਾ ਵੀ ਆਪਣਾ ਬਹੁਤ ਹੀ ਵਧੀਆ ਤਰੀਕੇ ਨਾਲ ਬਣ ਚੁੱਕਿਆ ਹੈ। ਤੇ ਇਹਨੂੰ ਵੀ ਆਪਾਂ ਬਸ ਥੋੜਾ ਥੋੜਾ ਘਿਓ ਲਾ ਕੇ ਚੰਗੇ ਨਾਲ ਛੇਤੀ ਨਾਲ ਸੇਕ ਲਵਾਂਗੇ। ਇਹ ਪੂੜਾ ਵੀ ਆਪਣਾ ਬਣ ਕੇ ਤਿਆਰ ਹੋ ਚੁੱਕਿਆ ਹੈ। ਤੇ ਬਾਕੀ ਦੇ ਪੂੜੇ ਵੀ ਆਪਾਂ ਨੇ ਇੱਦਾਂ ਹੀ ਬਣਾ ਕੇ ਤਿਆਰ ਕਰ ਲਿੱਤੇ ਨੇ। ਤਾਂ ਚਲੋ ਆਪਾਂ ਹੁਣ ਇਹਨੂੰ ਗਰਮਾ ਗਰਮ ਸਰਵ ਕਰ ਦਿੰਦੇ ਹਾਂ। ਜੇ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ।